ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਦੋਸਤੋ, ਇਹ ਵੀਡੀਓ ਮੈਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਸੰਬੋਧਨ ਕਰਕੇ ਬਣਾ ਰਿਹਾ। ਕੈਪਟਨ ਸਾਹਿਬ, ਜਦੋਂ ਕੁਛ ਦਿਨ ਪਹਿਲਾਂ ਮੈਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ ਕਿ ਕਾਂਗਰਸ ਜਿਹੜੀ ਹੈ ਉਹ ਲੋਕਾਂ ਵੱਲੋਂ ਨਕਾਰ ਦਿੱਤੀ ਗਈ ਹੈ, ਪਿੰਡਾਂ 'ਚੋਂ ਤੁਹਾਡੇ ਜਿਹੜੇ MP ਦੇ ਉਮੀਦਵਾਰ ਨੇ ਉਹਨਾਂ ਨੂੰ ਸਵਾਲਾਂ ਦੀ ਝੜੀ ਲੱਗ ਰਹੀ ਹੈ ਅਤੇ ਉਹ ਵਾਪਸ ਭੇਜੇ ਜਾ ਰਹੇ ਨੇ, ਅਤੇ ਤੁਸੀਂ ਫਿਰ ਆਮ ਆਦਮੀ ਪਾਰਟੀ ਦੇ MLA ਨਾਲ ਸੰਪਰਕ ਕਰ ਰਹੇ ਹੋ, ਇੰਨੇ ਕਰੋੜ ਲੈ ਲਾ ਤਾਂ ਕਿ ਆਮ ਆਦਮੀ ਪਾਰਟੀ ਦਾ ਇਹ ਪਰਸੈਪਸ਼ਨ ਬਣਾ ਦਿੱਤੀ ਜਾਵੇ ਤਾਂ ਖਿੰਡ ਗਈ। ਮੇਰੀ ਪ੍ਰੈਸ ਕਾਨਫਰੰਸ ਤੋਂ ਬਾਅਦ ਤੁਸੀਂ ਜਵਾਬ ਦਿੱਤਾ ਕਿ ਭਗਵੰਤ ਮਾਨ ਦਾ ਜਿਹੜਾ ਇਹ ਬਿਆਨ ਹੈ ਬਕਵਾਸ ਹੈ, ਮੈਂ ਇਹਨੂੰ ਡਸਟਬਿਨ 'ਚ ਸੁੱਟਦਾ, ਸਾਡੀ ਕਿਹੜਾ ਕੋਈ ਸਰਕਾਰ ਟੁੱਟਣ ਦਾ ਖਤਰਾ ਹੈ, ਸਾਨੂੰ ਕੀ ਲੋੜ ਹੈ MLA ਦੀ। ਕੈਪਟਨ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕੱਲ੍ਹ ਤੁਸੀਂ ਰੋਪੜ ਦੇ ਆਮ ਆਦਮੀ ਪਾਰਟੀ ਦੇ MLA ਅਮਰਜੀਤ ਸਿੰਘ ਸੰਧੂਆ ਨੂੰ ਸ਼ਾਮਲ ਕਰ ਲਿਆ, 2 ਦਿਨਾਂ 'ਚ ਤੁਹਾਡੀ ਸਰਕਾਰ ਨੂੰ ਕਿਹੜਾ ਖਤਰਾ ਪੈਦਾ ਹੋ ਗਿਆ? ਇਹ ਘਟੀਆ ਰਾਜਨੀਤੀ ਤੁਸੀਂ ਕਿਉਂ ਕਰ ਰਹੇ ਹੋ ਕੈਪਟਨ ਸਾਹਿਬ? ਤੁਸੀਂ ਪੰਜਾਬ ਦੇ ਲੋਕਾਂ ਦੀ ਚਿੰਤਾ ਕਰੋ, ਤੁਸੀਂ ਆਮ ਆਦਮੀ ਪਾਰਟੀ ਨੂੰ ਤੋੜਨ ਦੀ ਚਿੰਤਾ ਕਿਉਂ ਕਰਦੇ? ਪੰਜਾਬ ਦੇ ਲੋਕਾਂ ਦੇ ਚੁੱਲ੍ਹੇ ਬੁੱਝ ਗਏ ਸਰ, ਉਹ ਤੁਹਾਡੇ ਵਾਅਦਿਆਂ ਵਾਲੇ ਜਾਲ 'ਚ ਫਸ ਗਏ, ਗਲਤੀ ਹੋ ਗਈ ਉਹਨਾਂ ਤੋਂ, ਪਛਤਾਉਂਦੇ ਨੇ ਹੁਣ ਉਹ। ਨਾ ਤਾਂ ਕਿਸੇ ਨੂੰ ਘਰ ਘਰ ਨੌਕਰੀ ਮਿਲੀ ਹੈ, ਨਾ ਕੋਈ ਕਰਜ਼ੇ ਮਾਫ਼ ਹੋਏ ਨੇ, ਨਾ ਕੋਈ ਬੁਢਾਪਾ ਪੈਨਸ਼ਨ ਮਿਲੀ ਹੈ, ਨਾ ਕੋਈ ਸਮਾਰਟਫੋਨ ਮਿਲੇ ਨੇ, ਨਾ 52,000 ਸ਼ਗਨ ਸਕੀਮ ਦਾ, ਨਾ 5 ਮਰਲਿਆਂ ਦੇ ਪਲਾਟ, ਬਲਕਿ ਜਿਹੜੇ ਲੋਕ ਕੰਮ ਕਰਦੇ ਸੀ ਟਰੱਕ ਯੂਨੀਅਨ ਵਗੈਰਾ, ਉਹ ਵੀ ਤੋੜ ਕੇ ਤੁਸੀਂ ਵਿਹਲੇ ਕਰਤੇ ਲੋਕ ਲੱਖਾਂ। ਅਤੇ ਤੁਸੀਂ ਪਾਰਟੀ ਨੂੰ ਤੋੜਨ ਦੇ, ਆਮ ਆਦਮੀ ਪਾਰਟੀ ਦੇ, ਫਿਰ ਤੁਸੀਂ 13 MP ਲੜ ਕਿਉਂ ਰਹੇ ਹੋ? ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾ ਲਓ ਅਤੇ ਮੁੜ ਕੇ ਖਰੀਦ ਲਿਓ, ਫਿਰ ਬਾਅਦ 'ਚ ਆਪ 'ਚ। ਉੱਧਰੋਂ ਮੋਦੀ ਕਹੀ ਜਾਂਦਾ, ਕਹਿੰਦਾ ਮੈਂ ਖਰੀਦ ਲੂੰਗਾ ਇੰਨੇ, ਮਤਲਬ ਤੁਸੀਂ ਲੋਕ ਡੈਮੋਕ੍ਰੇਸੀ ਦਾ ਮਜ਼ਾਕ ਬਣਾਓਗੇ? ਪੈਸਾ ਕਿੱਥੋਂ ਆ ਰਿਹਾ ਫਿਰ ਇਹ ਤੁਹਾਡੇ ਕੋਲ? ਬਹੁਤ ਦੁੱਖ ਦੀ ਗੱਲ ਹੈ, ਆਈ ਵੁੱਡ ਸੇ ਸ਼ੇਮ ਔਨ ਯੂ ਸਰ। ਤੁਸੀਂ ਨਾਜ਼ਰ ਮਾਨ ਸ਼ਾਹੀਆ ਨੂੰ ਸ਼ਾਮਲ ਕਰ ਲਿਆ, ਤੁਸੀਂ ਅਮਰਜੀਤ ਸੰਧੂਏ ਨੂੰ ਸ਼ਾਮਲ ਕਰ ਲਿਆ, ਤੁਸੀਂ ਐਂ ਕਰੋ ਫਿਰ ਮੇਰਾ ਫੁੱਲ ਪਾ ਕੇ ਦਿਖਾਓ ਜੇ ਹਿੰਮਤ ਹੈ। ਕੈਪਟਨ ਸਾਹਿਬ, ਕੀਮਤ ਉਸ ਮਾਲ ਦੀ ਲੱਗਦੀ ਹੈ ਜਿਹੜਾ ਮੰਡੀ 'ਚ ਹੋਵੇ, ਜਿਹੜਾ ਮੰਡੀ 'ਚ ਨਹੀਂ ਹੈਗਾ ਉਹਦੀ ਕੀ ਕੀਮਤ ਲੱਗਦੀ? ਪੰਜਾਬ ਦੀ ਚਿੰਤਾ ਕਰ ਲਓ ਸਰ, ਬਹੁਤ ਪੰਜਾਬ ਦਾ ਬੁਰਾ ਹਾਲ ਹੈ। ਆਈਲੈਟਸ ਕਰਕੇ ਸਾਡੇ ਧੀਆਂ ਪੁੱਤ ਬਾਹਰ ਭੱਜ ਰਹੇ ਨੇ, ਧਰਤੀ ਨੂੰ ਛੱਡ ਕੇ ਜਾ ਰਹੇ ਨੇ। ਤੁਸੀਂ ਆਪਣੀਆਂ ਤਿਕੜਮਬਾਜ਼ੀਆਂ 'ਚ ਪਏ ਹੋ, ਮੈਨੂੰ ਪਤਾ ਤੁਸੀਂ ਇਹ ਕੰਮ ਕਿਉਂ ਕਰ ਰਹੇ ਹੋ, ਕਿਉਂਕਿ ਤੁਸੀਂ ਚਾਹੁੰਦੇ ਹੋ ਕਿ ਵਿਰੋਧੀ ਧਿਰ ਜਿਹੜੀ ਹੈ ਉਹ ਅਕਾਲੀ ਦਲ ਬਣ ਜੇ, ਠੀਕ ਹੈ, ਤਾਂ ਕਿ ਤੁਹਾਨੂੰ ਕੋਈ ਤੰਗ ਨਾ ਕਰੇ ਅਗਲੇ 2.5 ਸਾਲ। ਵਿਰੋਧੀ ਧਿਰ ਜਿਹੜੀ ਹੈ, ਕੋਈ ਗੱਲ ਨਹੀਂ, ਸਾਨੂੰ ਕੋਈ ਕੁਰਸੀਆਂ ਦਾ ਲਾਲਚ ਨਹੀਂ, ਤੁਸੀਂ ਕਰ ਲਓ ਤਿਕੜਮਬਾਜ਼ੀਆਂ, ਪਰ ਤੁਹਾਨੂੰ ਲੋਕ ਕਦੇ ਵੀ ਮਾਫ਼ ਨਹੀਂ ਕਰਨਗੇ ਸਰ। ਐਡੇ ਵੱਡੇ ਅਹੁਦਿਆਂ 'ਤੇ ਤੁਹਾਨੂੰ ਪਹੁੰਚਾਇਆ ਲੋਕਾਂ ਨੇ, ਤੁਹਾਨੂੰ ਫੁੱਲਾਂ ਦੇ ਹਾਰ ਪਾਏ ਪਾਉਂਦੇ ਰਹੇ ਲੋਕ, ਪਰ ਆਹ ਜਿਹੜੀਆਂ ਤੁਸੀਂ ਤਿਕੜਮਬਾਜ਼ੀਆਂ ਕਰ ਰਹੇ ਹੋ ਇਹ ਗਲਤ ਨਹੀਂ। ਤੁਸੀਂ ਕਹਿੰਦੇ ਮੈਨੂੰ ਕੇਵਲ ਢਿੱਲੋਂ ਨੂੰ ਦੇ ਕਾਗਜ਼ ਭਰਨ ਵਾਲੇ ਦਿਨ ਕਿ ਮੈਨੂੰ ਇੱਥੇ ਫਿਰ ਆਉਣਾ ਪਊ, ਇੱਥੇ ਭਗਵੰਤ ਮਾਨ ਖੜ੍ਹਾ ਹੈ, ਮਤਲਬ ਤੁਸੀਂ ਭਗਵੰਤ ਮਾਨ ਨੂੰ ਹਰਾਉਣਾ ਹੈ, ਕਿਉਂਕਿ ਉਹ ਪਾਰਲੀਮੈਂਟ 'ਚ ਬੋਲਦਾ, ਕਿਉਂਕਿ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲੀ ਵਾਰ ਸੰਸਦ ਦੀ ਹਿਸਟਰੀ 'ਚ ਸ਼ਰਧਾਂਜਲੀ ਦਵਾਤੀ ਉਹਨੇ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਨੂੰ ਉਹਨੇ ਸ਼ਰਧਾਂਜਲੀ ਦਵਾਤੀ 23 ਮਾਰਚ 2018 ਨੂੰ। ਤੁਸੀਂ ਹਰਾਉਣਾ, ਤੁਹਾਨੂੰ ਆਉਣਾ ਪਊ, ਮਤਲਬ ਸੋਨੀਆ ਗਾਂਧੀ ਨੂੰ ਵੀ ਆਉਣਾ ਪਊ ਸਰ, ਰਾਹੁਲ ਗਾਂਧੀ ਨੂੰ ਆਉਣਾ। ਅਗਲੀ ਵੀਡੀਓ ਦੇ ਵਿੱਚ ਸਰ ਮੈਂ ਤੁਹਾਡਾ ਉਹ ਕਿੱਸਾ ਦੱਸੂਗਾ ਕਿ ਤੁਹਾਨੂੰ ਪਟਿਆਲਾ ਰਿਆਸਤ ਕਿਵੇਂ ਮਿਲੀ। ਫਿਲਹਾਲ ਜੇ ਹਿੰਮਤ ਹੈ ਤਾਂ ਇਸ ਵੀਡੀਓ ਦਾ ਜਵਾਬ ਦੇ ਦਿਓ। ਮੈਂ ਪੰਜਾਬ ਦੇ ਨਾਲ ਖੜ੍ਹਾਂ ਸਰ, ਮੈਂ ਬਠਿੰਡੇ ਜਾ ਰਿਹਾ, ਅੱਜ ਸੰਗਰੂਰ ਵੀ ਜਾਊਂਗਾ। ਪੰਜਾਬ ਦੇ ਲੋਕ ਜੇ ਮੇਰੇ 'ਤੇ ਵਿਸ਼ਵਾਸ ਕਰ ਰਹੇ ਨੇ, ਮੈਂ ਉਹਨਾਂ ਦਾ ਵਿਸ਼ਵਾਸਘਾਤ ਕਦੇ ਨਹੀਂ ਕਰੂੰਗਾ ਜਿਵੇਂ ਤੁਸੀਂ ਕਰ ਰਹੇ ਹੋ ਲੋਕਾਂ ਨੂੰ। ਮੁੱਖ ਮੰਤਰੀ ਹੋ ਮੇਰੇ ਸੂਬੇ ਦੇ, ਤੁਸੀਂ ਆਖਿਆ ਸੀ ਮੈਂ ਆਖਰੀ ਵਾਰੀ ਲੜ ਰਿਹਾ ਇਲੈਕਸ਼ਨ, ਸਰ ਜਾਂਦੇ ਜਾਂਦੇ ਕੋਈ ਪੁੰਨ ਖੱਟ ਜਾਓ, ਲੋਕਾਂ ਦਾ ਭਲਾ ਕਰ ਦਿਓ, ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਬੁਝੋ।
ਵੈਸੇ ਮੈਨੂੰ ਉਮੀਦ ਤਾਂ ਹੈ ਨਹੀਂ ਤੁਹਾਡੇ ਤੋਂ, ਪਰ ਫਿਰ ਵੀ ਮੈਂ ਮੁੱਖ ਮੰਤਰੀ ਤੋਂ, ਮੈਂ ਨਾਗਰਿਕ ਵੀ ਹਾਂ ਪੰਜਾਬ ਦਾ, ਅਤੇ ਮੈਂ ਮੰਗ ਸਕਦਾ ਇਹ ਗੱਲ, ਮੰਗ ਤਾਂ ਕਰ ਸਕਦਾ ਮੈਂ। ਸਤਿ ਸ਼੍ਰੀ ਅਕਾਲ ਸਰ।